ਇਹ ਵਾਲੇ ਘਰ ਚ ਬਹੁਤ ਮੈਮਰੀਜ਼ ਆ। ਆਈ ਲਵ ਦਿਸ ਏਰੀਆ। ਓਹ ਓਨਲੀ ਬਿਕਾਜ਼ ਆਫ ਮੈਮਰੀਜ਼। वेलकम टू आई यूट्यूब चैनल वी द विलन्स। आई एम जस, ही इज किंदू। सेफ तो फिर दिया, और इफ यू कैन सी ऑल लुक के बिस्किट खा दिया एंड पवित्र उधर बैठी अपनी ड्राइंग कर रही है। सारे ने कहना जब भी आंदे ना हाथ जे इनदे कप्पे हुंदे कॉफी। हां हुन एक्चुअली किंदू काम तो आए सीगे ते इस वेले किंदू जदों काम तो आदे फिर असि इकट्ठे बैठ के कॉफी पींदे हुंदे आ। बट अज मैं सवेरे अपनी ग्रीन टी मिस करती, सो अज मैं कॉफी नहीं पी रही, अज मैं अपनी ग्रीन टी पी रही हूँ। जदों दे भी असी ओलबरी तो मेलबर्न आए हैं ना, सानू वो वाली फीलिंग नहीं आ रही है ना किंदू, क्योंकि असी उस एरिए नहीं आए जिथे असी पहला रेंदे सीगे। उत्थों हैगी 40-45 मिनट की ड्राइव हैगी है ना, तो जे असी उस एरिए वापस जाते फिर सानू वो फीलिंग आनी सी, हले सानू फीलिंग आई नहीं। तो फिर असी जदों दे आए असी कदे सोचते हैं भी आप एक गेड़ा उधर ला के आना है। अज डिनर लिए असी सोचे कि आप पैनकेक पार्लर जाने हैं, ते ओ तो पहला फिर आपा जड़ा साडा पुराना घर सीगा मेलबर्न दे विच जिहदे विच असी रहिंदे सी रेंटल सीगा है ना, ओ बाहरों दिखा लांगे आपां तुहानूं ओहदे मूर ची लंघांगे जिथे पवित दा बर्थ होया सी। पवित दा पहले 3-3.5 साल इहदे बचपन दे नंगे, ते आपां नाले फिर अज अपने पुराने एरिए च गेड़ी मारदे आ ते नाले आपां पैनकेक पार्लर डिनर करके आने आ। आपां सारे रेडियां जाण लई, बट मैनू नहीं लगता कि जदों तक असी उत्थे पहुंचदे आ कि बाहरों घर दा व्यू दिसूगा, क्योंकि बाहर यू कैन सी ऑलरेडी नेरा हो गया ऑलरेडी, तो मैनू लगता नहीं क्योंकि सानू इत्थों उत्थे जाण नू लग जाणे आ 40 मिनट्स। ते लेट्स गो, लेट्स गो, बिस्किट खा ला, खा ला, खांदा खांदा चल दे, इहदा मुंह साफ कर दे, लेट्स गो। सो वेट, व्हाई यू नॉट हैप्पी टुडे? टुडे मैं दिस टाइम मैं अपसेट किया सीगा बिकॉज़ ए डाइट सीगा। ओह माय गॉड। तो ठीक है गाइस, देखते हैं हुन जे लोए लोए आपा पहुंच गए तो फिर आपा देखते हैं अपना पुराना घर पुराना एरिया। आज हां जी पुत्ते, सिफत ने मेनू नवा नवा मम्मा कहना स्टार्ट किया, इन्हू इना चा चढ़िया सारा दिन मामा, जो एक बार ये मुंह चढ़ जाता फिर अद्धा घंटा ला दी मामा। मैं जिन्हें मज गई हां जी अजकल तो इन्ने काली होगी, बच्चे नहीं तो अगे कहते होंगे कि बच्चा है ना पहला मम्मा या माँ कहता है ए सॉक्स शू बाय हेलो सासीकाल। हाँ जी, 2000 होर वर्ड कदे कहती है मम्मा, इन्हें कल परसों का कहना शुरू किया। ऑलरेडी नेरा हो गया एंड सानू अद्धे घंटे तो ज्यादा लग जाना है, सो आई रियली डोंट थिंक सो कि अज आप देख पाऊंगे अपना पुराना घर। आदे आ गए मम्मा। हाँ जी आखी है। हाँ जी मम्मा। हाँ जी जो घर बनते पैसे भरे पे गड्डिया देखो तो ना अपनी लगी होनी कोई गड्डी नहीं होंगी सी बिकॉज यार नेरा हो गया किंतु इतना स्वाद यहाँ नहीं आता है। लैटर बॉक्स होंदा सी,
ਲੈਟਰ ਬਾਕਸ ਦੇਖ ਸਕਦੇ ਆ ਬਲਰੀ ਅਦਾ ਮਤਲਬ ਆ ਵਾਲਾ ਸਾਡਾ ਘਰ ਸੀ ਇੱਥੇ ਮੈਂ ਬਹੁਤ ਵਾਕ ਕੀਤੀ ਆ ਵਾਲੇ ਆ ਵਾਲੇ ਡਰਾਈਵੇ ਆ ਨਾ ਇੱਥੇ ਮੈਂ ਬਹੁਤ ਵਾਕ ਕੀਤੀ ਇੱਥੇ ਪਵਿੱਤ ਬਹੁਤ ਖੇਡੀ ਆ ਵਾਲੇ ਏਰੀਏ ਚ ਤੇ ਉੱਥੇ ਉਹ ਸਾਡਾ ਲਿਵਿੰਗ ਹੁੰਦਾ ਸੀ ਉੱਥੇ ਸਾਡਾ ਟੀਵੀ ਪਿਆ ਹੁੰਦਾ ਸੀਗਾ ਆ ਝਾੜੀਆਂ ਉਦਾਂ ਦੀਆਂ ਉਦਾਂ ਹੀ ਆ ਪਵਿੱਤ ਆਲਵੇਜ਼ ਉਹ ਵਾਲੀ ਤਾਕੀ ਦੇ ਵਿੱਚ ਬੈਠ ਕੇ ਬਾਹਰ ਨੂੰ ਦੇਖਦੀ ਹੁੰਦੀ ਸੀਗੀ ਸੋਫੇ ਦੀ ਬੈਕ ਸੀ ਇੱਧਰ ਨੂੰ ਬੈਕ ਤੇ ਚੜ ਕੇ ਬਾਹਰ ਦੇਖਦੀ ਰਹਿੰਦੀ ਸੀਗੀ ਤੇ ਸਾਡੇ ਨੌਨ ਜਦੋਂ ਵੀ ਮਨੀ ਭਾਜੀ ਹੋਣੀ ਆ ਕੋਈ ਵੀ ਲੰਘਦਾ ਹੁੰਦਾ ਸੀ ਉਹ ਕਹਿੰਦੇ ਹੁੰਦੇ ਸੀ ਸਾਨੂੰ ਪਵਿੱਤ ਹੀ ਆ ਤੇ ਸਾਹਮਣੇ ਸਾਡਾ ਡਾਇਨਿੰਗ ਟੇਬਲ ਨਾਲ ਕਿਚਨ ਮਤਲਬ ਸਟਿਲ ਮੈਨੂੰ ਨਾ ਰੋਣਾ ਜਿਹਾ ਆਈ ਆ ਮਤਲਬ ਐ ਨਾ ਹੁਣ ਇੱਥੇ ਆ ਕਿੱਦਾਂ ਫੀਲਿੰਗ ਹੁਣ ਫੀਲਿੰਗ ਆਈ ਮੈਨੂੰ ਸੱਚੀ ਕਿ ਆਪਾਂ ਫਿਰ ਜੈਸ ਰੋਣ ਲੱਗ ਪਈ ਆਹੋ ਜਸ ਜਸ ਪਹਿਲੀ ਵਾਰ ਇੱਥੇ ਆਈ ਸੀਗੀ ਜਿਸ ਕਿੰਨੇ ਚਿਰ ਹੋ ਗਏ 8 ਸਾਲ ਹੋਏ 8 ਸਾਲ ਹੋ ਗਏ ਉਧਰ ਜਾ ਕੇ ਤਾਂ ਫੀਲਿੰਗ ਨਹੀਂ ਆਈ ਆਪਾਂ ਫਿਰ ਬਣਾਇਆ ਘੰਟਾ ਹੁੰਦਾ ਸੀ ਮੇਰੇ ਕੰਮ ਤੇ ਕਈ ਵਾਰੀ ਮੈਂ ਵਾਕ ਕਰਕੇ ਜਾਂਦੀ ਸੀ ਮੈਂ ਰਾਹ ਚ ਰੋਂਦੀ ਜਾਂਦੀ ਹੁੰਦੀ ਸੀ ਕਿੱਥੇ ਫਸ ਗਏ ਆਸਟ੍ਰੇਲੀਆ ਆ ਕੇ ਮੈਂ ਇੰਡੀਆ ਚੱਲ ਜਾਣਾ ਮੁੜ ਕੇ ਮਤਲਬ ਇੱਥੇ 5 ਸਾਲ ਕੱਢੇ ਹਨਾ ਸਟਿਲ ਮੈਂ ਪ੍ਰੈਫਰ ਕਰੂੰਗੀ ਮੈਨੂੰ ਹੁਣ ਵੀ ਕੋਈ ਘਰ ਮਿਲਦਾ ਹੋਵੇ ਨਾ ਮੈਂ ਇੱਥੇ ਆ ਲਾਈਕ ਇੱਦਾਂ ਆਲਬਰੀ ਤੋਂ ਭੱਜੇ ਆ ਹਨਾ ਜੇ ਇੱਥੇ ਕਿਤੇ ਘਰ ਮਿਲ ਜਾਂਦਾ ਕਹਿੰਦੇ ਜੇ ਸੇਮ ਸਟਰੀਟ ਤੇ ਮਿਲ ਜਾਂਦਾ ਨਾ ਮੈਨੂੰ ਫੇ ਫੀਲ ਹੋਣਾ ਸੀਗਾ ਕਿ ਹਾਂ ਜਿੱਥੋਂ ਗਏ ਸੀ ਅਸੀਂ ਮੁੜ ਕੇ ਆ ਗਏ ਉੱਥੇ ਕਹਿੰਦੇ ਟੈਕਸੀ ਚਲਾਉਂਦੇ ਹੁੰਦੇ ਸੀ ਇੱਥੇ ਘਰ ਦੇ ਸਾਹਮਣੇ ਬਾਹਰ ਕਿੰਨੇ ਦੀ ਟੈਕਸੀ ਖੜੀ ਹੁੰਦੀ ਸੀ ਵਧੀਆ ਟਾਈਮ ਸੀਗਾ ਮਤਲਬ ਉਦੋਂ ਪੀ ਆਰ ਨਹੀਂ ਸੀ ਅਸੀਂ ਕਦੇ ਇੰਨੀ ਟੈਨਸ਼ਨ ਲਈ ਵੀ ਨਹੀਂ ਸੀਗੀ ਕਿ ਪੀ ਆਰ ਹੋਣ ਦੀ ਐਨ ਆਲ ਇੰਨੇ ਮਤਲਬ ਚਾਹੁੰਦੇ ਤਾਂ ਓਬਵੀਅਸਲੀ ਸੀ ਮਤਲਬ ਇੱਦਾਂ ਕਦੇ ਅਸੀਂ ਆਪਣੇ 'ਤੇ ਹਾਵੀ ਨਹੀਂ ਹੋਣ ਦਿੱਤੀ ਸੀ ਉਹ ਚੀਜ਼ ਸਟੂਡੈਂਟ ਲਾਈਫ ਹਨਾ ਅਸੀਂ ਜਿੱਦਾਂ ਵੀ ਕੱਢੀ ਇੱਥੇ ਫਾਈਨੈਂਸ਼ਲੀ ਵੀ ਕਈ ਵਾਰੀ ਸਟਰਗਲਿੰਗ ਹੋ ਜਾਂਦਾ ਸੀਗਾ ਹਨਾ ਬਟ ਵਧੀਆ ਟਾਈਮ ਸੀਗਾ ਲਾਈਫ ਦੇ ਵਿੱਚ ਜਿੰਨੇ ਵੀ ਸਕਸੈਸਫੁਲ ਹੋ ਜਾਂਗੇ ਮਤਲਬ ਅਸੀਂ ਆਪਣਾ ਉਹ ਟਾਈਮ ਕਦੇ ਭੁੱਲਾਂਗੇ ਨਹੀਂ ਬਿਕੋਜ਼ ਨਾਈਸ ਸੀਗਾ ਅਸੀਂ ਬਹੁਤ ਵਧੀਆ ਟਾਈਮ ਸੀਗਾ ਮੈਨੂੰ ਬਹੁਤ ਆਪਣਾ ਆਪਣਾ ਲੱਗਦਾ ਆਹ ਵਾਲੀ ਸਟਰੀਟ ਮਤਲਬ ਸਾਡੀ ਉਹ ਵਾਲਾ ਰਾਊਂਡ ਅਬਾਊਟ ਮੈਨੂੰ ਪਤਾ ਨਹੀਂ ਕਦੋਂ ਆਪਣਾ ਲੱਗਣ ਹਟੂਗਾ ਸਾਨੂੰ 3 ਸਾਲ ਹੋ ਗਏ ਇਹ ਛੱਡੇ ਨੂੰ ਇਹ ਤਾਂ ਛੱਡੇ ਨੂੰ ਇਹ ਵਾਲੇ ਘਰ 'ਚ ਬਹੁਤ ਮੈਮਰੀਜ਼ ਆ ਲਾਈਕ ਮੈਂ ਉਦੋਂ ਮੈਨੂੰ ਇੱਦਾਂ ਕਾਹਲੀ ਹੁੰਦੀ ਸੀਗੀ ਘਰ ਚੇਂਜ ਕਰਨਾ ਆ ਘਰ ਥੋੜ੍ਹਾ ਪੁਰਾਣਾ ਆ ਹਨਾ ਕਿ ਹੁਣ ਫਟਾਫਟ ਆਪਾਂ ਘਰ ਚੇਂਜ ਕਰ ਲਈਏ ਬਟ ਹੁਣ ਫਿਰ ਜੀ ਕਰਦਾ ਹੁੰਦਾ ਵੀ ਮੈਂ ਇਸ ਘਰ ਜਾ ਕੇ ਰਵਾਂ ਸੱਚੀ ਓਨੈਸਟਲੀ ਆਈ ਲਵ ਦਿਸ ਏਰੀਆ ਓਨਲੀ ਬਿਕੋਜ਼ ਆਫ ਮੈਮਰੀਸ ਸੌਰੀ ਅਸੀਂ ਕਿਤੇਰੇ ਆਏ ਆ ਮਤਲਬ ਪ੍ਰੋਪਰਲੀ ਘਰ ਤਾਂ ਦਿਖਿਆ ਹੀ ਨਹੀਂ ਹਨਾ ਦਿਨੇ ਆਵਾਂਗੇ ਪੱਕਾ ਹੁਣ ਆਪਾਂ ਪੈਨਕੇਕ ਪਾਰਲਰ ਜਾਂਦੇ ਆ ਓ ਮਾਈ ਗੋਡ ਮੇਰਾ ਆਲਰੇਡੀ ਮੈਨੂੰ ਫੀਲ ਹੁੰਦਾ ਸੀਗਾ ਗਲਾ ਮਾੜਾ ਮਾੜਾ 2000 ਰੋ ਕੇ ਜ਼ਿਆਦਾ ਉਹਨੂੰ ਪਤਾ ਕਿੱਦਾਂ ਫੜਨਾ ਵਾਓ ਵੈਸੇ ਵੈਸੇ ਕਾਫੀ ਸਾਰੇ ਲੋਕ ਇੱਥੇ ਆ ਚੁੱਕੇ ਹੋਣੇ ਆ ਤੁਹਾਡੇ ਚੋਂ ਜਿਹੜੇ ਜੇ ਨਹੀਂ ਆਏ ਤਾਂ ਯੂ ਮਸਟ ਵਿਜ਼ਿਟ ਇਹਨਾਂ ਦੇ ਕੋਲ ਕੀ ਹੈਗਾ ਆ ਪੈਨ ਕੇਕਸ ਆ ਠੀਕ ਆ ਬੇਕਨ ਐਨ ਐਗ ਬ੍ਰੇਕਫਾਸਟ ਪੈਨ ਕੇਕਸ ਆ ਸਾਰਾ ਕੁਛ ਇਹਨਾਂ ਕੋਲ ਨਹੀਂ ਆਹ ਪੈਨ ਕੇਕ ਥੋੜ੍ਹੀ ਹਾਂ ਪੈਨ ਕੇਕ ਆ ਸਰਵਡ ਵਿਦ 2 ਪੈਨ ਕੇਕਸ ਐਂਡ ਐਗ ਸਾਰਾ ਕੁਛ ਪੈਨ ਕੇਕ ਦੇ ਨਾਲ ਰਿਲੇਟਡ ਆ ਇਹਨਾਂ ਕੋਲ ਪੈਨ ਕੇਕ ਲਜ਼ਾਨੀਆ ਵੀ ਹੈਗਾ ਇਹਨਾਂ ਕੋਲ ਚੀਜ਼ ਐਂਡ ਪੋਟੈਟੋ ਲਾਸਟ ਟਾਈਮ ਆਪਾਂ ਚੀਜ਼ ਐਂਡ ਪੋਟੈਟੋ ਪੈਨ ਕੇਕ ਲਿਆ ਸੀ ਇਹਨਾਂ ਨਾਲ ਆਪਾਂ ਵੀ ਇਹੀ ਲੈਣਾ ਹੁਣ ਹਾਂ ਸਵੀਟ ਪੈਨ ਕੇਕਸ ਵੀ ਹੈਗੇ ਆ ਇਹਨਾਂ ਕੋਲ ਸੋਲਟੀ ਪੈਨ ਕੇਕਸ ਵੀ ਆ ਫਿਰ ਸਵੀਟ ਮੈਨਿਊ ਇਹਨਾਂ ਦਾ ਅਲੱਗ ਆ ਉਹ ਓਰਿਜਿਨਲ ਪੈਨ ਕੇਕ ਆ ਮਿੰਨੀ ਪੈਨ ਕੇਕ ਪੈਨ ਕੇਕ
ਕਿ ਆ ਸਾਲਟਡ ਕੈਰਮਲ ਆਪਾਂ ਸਾਲਟਡ ਕੈਰਮਲ ਲਿਆ ਸੀਗਾ ਲਾਸਟ ਟਾਈਮ ਤੇਰਾ ਮਿਸੂ ਲਾਈਕ ਇਹ ਸਾਰੇ ਇਹਨਾਂ ਕੋਲ ਹੋਰ ਵੀ ਕਾਫੀ ਆਪਸ਼ਨਸ ਹੈ ਸੇਵਰੀ ਮੈਨੂ ਹੈ ਇਹਨਾਂ ਕੋਲ Yes, please. And can we get one potato pancake? Cheese and potato pancake? Yeah, no worries. And which one sweet one? The Jamaican banana. So we actually don't have any bananas today. Okay. Yeah. I'm so sorry. That's okay. You're right. I'll have coffee. Which one? Cappuccino? Cappuccino, yeah. Large or regular? Regular? Regular, yeah, regular. You want to say something? What? Do you want to say something? How? Bhook lagi hai? Haan, aur. Bhai bhook lagi hai? Aur. Matlab bhai bhook lagi hai. I'm Lady Buddy, and yes. I'm Lady Bhook lagi hai. Can you do that again? Cappuccino. Thank you. Thank you so much. Hot chocolate with marshmallow. ਏਦਾਂ ਦਿਲ ਦੇ ਦੇ ਕਿਹਨਾਂ ਤੇਰੇ ਕੱਪੜੇ ਆਦੇ ਨੇ ਕੋ ਤਾਂ ਮਾਸ਼ਮਾ ਸਾਡੇ ਪੈਨਕੇਕਸ ਆ ਗਏ ਆ ਹੈਗਾ ਸਵੀਟ ਆਈਸਕ੍ਰੀਮ ਇਹ ਹੈਗਾ ਦ ਇਟ ਵਾਲਨਟ ਤੇ ਇੱਥੇ ਮਤਲਬ ਬਨਾਨਾ ਦਾ ਕਹਾਣੀ ਕਾ ਨਹੀਂ ਤਾਂ ਪੈਨਚ ਬਨਾਨਾ ਹੋਣਾ ਤੇ ਹੋਣਾ ਇਹਨਾਂ ਕੋਲ ਐਪਲ ਆ ਉਹ ਹੈਗਾ ਆ ਪੋਟੈਟੋ ਐਂਡ ਚੀਜ਼ ਐਂਡ ਆ ਹੈਗਾ ਆ ਚਿਕਨ ਸਟ੍ਰਿਪਸ ਫਾਰ ਕਿਡਸ ਪੈਨਕੇਕ ਕਰਕੇ ਚੱਟਮ ਹੋਰ ਲੈਣ ਨੂੰ ਜੀ ਕਰਦਾ ਸੀਗਾ ਬਟ ਫਿਰ ਸੋਚਿਆ ਸੀ ਕਿ ਸਾਨੂੰ ਬਾਲੀ ਭੁੱਖ ਵੀ ਨਹੀਂ ਹੈਗੀ ਅਤੇ ਉਦੋਂ ਚਿਰ ਦੇਣਾ ਰਾਹ ਕਾਫੀ ਜ਼ਿਆਦਾ ਕਰਨਾ ਕੰਮ ਥੋੜ੍ਹਾ ਥੋੜ੍ਹਾ ਜੀ ਕਰਦਾ ਵੀ ਦੋ ਦੋ ਚਾਰ ਚਾਰ ਬਾਈਟਸ ਹੋਰ ਹੋ ਜਾਣਾ ਤੂੰ ਬਹੁਤ ਚਲਾਕ ਹੋ ਗਿਆ ਹੁਣ ਤੂੰ ਆਪਣੇ ਆਪ ਚੜ੍ਹ ਕੇ ਬੈਠ ਗਿਆ ਟੇਬਲ 'ਤੇ ਅਤੇ ਕਾਪੀ ਆ ਗਈ ਟੇਬਲ 'ਤੇ ਗਾਇਜ਼ ਸਾਡਾ ਡਿਨਰ ਹੋ ਗਿਆ ਡਨ ਐਂਡ ਦੈਟ ਵਾਸ ਡਿਲੀਸ਼ੀਅਸ ਲੈਟਸ ਗੋ ਤੇ ਹੁਣ ਚੱਲੇ ਘਰ ਨੂੰ ਬਾਹਰ ਠੰਡ ਆ ਥੋੜੀ ਥੋੜੀ ਜੈਸਾ ਕਿੰਨੀ ਕਿ ਠੰਡ ਆ ਬਈ ਠੀਕ ਆ ਨਾ ਹਵਾ ਨਹੀਂ ਚੱਲਦੀ ਪਈ ਇਸ ਕਰਕੇ ਗੁੱਡ ਬਲੈਸ ਯੂ ਤੈਨੂੰ ਬਲੈਸ ਯੂ ਆ ਗਈ ਸੀ ਸਿਫਤ ਅਚੂ ਅੱਗੇ ਕਿੰਦੂ ਰਾਤ ਨੂੰ ਦੁੱਧ ਪੀਂਦੇ ਹੁੰਦੇ ਅੱਜ ਕਿੰਦੂ ਵੀ ਮੇਰੇ ਨਾਲ ਕਹਿੰਦੇ ਮੈਂ ਵੀ ਗ੍ਰੀਨ ਟੀ ਪੀਣੀ ਆ ਗ੍ਰੀਨ ਟੀ ਪੀਣ 'ਚ ਕੰਪਨੀ ਦਿਓਗੇ ਮੈਨੂੰ ਚੌਂਪ ਚੌਂਪ ਕਰਦੀ ਇਹ ਕੌਣ ਆ ਗਿਆ ਕਹਿੰਦੀ ਡਾਇਨਾਸੌਰ ਸਿਫਤੀ ਡਾਇਨਾਸੌਰ ਆ ਗਿਆ ਸੀ
ओके गाइस आज वाला व्लॉग आपा करदे आं फिनिश हुण सो टुडे वाज वधिया सीगा सॉरी डिनर लंच कही जानी आ डिनर गुड सीगा शुगरी डिनर साडा नहीं सॉल्टी भी सी सॉल्टी पैनकेक भी खादा सी आपा मुड़ के ते शुगरी फिर उस डिजर्ट ता आपा खाई लेने आ ना सो मस्ट ट्राई जे किसी ने नहीं किया वेरबी प्लाजा दे विच ही आ ना वेरबी प्लाजा च भी हैगा हाई पॉइंट च भी हैगा सिटी च भी हैगा ਬਾਕੀ ਸਵਰਬਨ ਚ ਵੀ ਹੈਗੇ ਆ ਵੇਅਰਐਵਰ ਯੂ ਕੈਨ ਗੋ ਆਪਣੇ ਨੀਅਰੈਸਟ ਵਾਲੇ ਦੇ ਵਿੱਚ ਜੇ ਕਿਸੇ ਨੇ ਨਹੀਂ ਟਰਾਈ ਕੀਤਾ ਮਸਟ ਟਰਾਈ ਬਹੁਤ ਯਮ ਵਾਲੇ ਪੈਨਕੇਕਸ ਮਿਲਦੇ ਆ ਉੱਥੇ ਤੇ ਚਲੋ ਠੀਕ ਆ ਅੱਜ ਵਾਲਾ ਵਲੌਗ ਆਪਾਂ ਇੱਥੇ ਫਿਨਿਸ਼ ਕਰਦੇ ਹਾਂ ਤੁਹਾਨੂੰ ਆਪਾਂ ਮਿਲਦੇ ਹਾਂ ਆਪਣੇ ਨੈਕਸਟ ਫਨ ਵਲੌਗ ਦੇ ਵਿੱਚ ਤਦ ਤੱਕ ਲਈ ਬੋਲ ਦਿਓ ਤੁਸੀਂ ਵੀ ਹੱਸਦੇ ਰਹੋ ਵੱਸਦੇ ਰਹੋ ਸੀ ਯੂ ਬਾਏ ਬਾਏ ਇਦਾਂ ਨਾ ਸੋਚਿਓ ਵੀ ਮੈਂ ਇਕੱਲੀ ਬੋਲਦੀ ਰਹਿੰਦੀ ਮੈਂ ਕਿੰਦੂ ਨੂੰ ਮੌਕਾ ਦਿੰਦੀ ਆਲਵੇਜ਼ ਸੁਸਤੀ ਦੇ ਮਾਰਿਓ ਹੁੰਦੇ ਆ ਇੰਨੇ ਨੀਸਤੀ ਦੇ ਮਤਲਬ ਹੈ ਨਾ ਇਹ ਕੰਮ ਤੋਂ ਆਉਂਦੇ ਘਰ ਸੁਸਤੀ ਪਾਉਣ ਲੱਗ ਪੈਂਦੇ ਆ ਜਿੱਦਣ ਪੂਰਾ ਦਿਨ ਛੁੱਟੀ ਹੁੰਦੀ ਹੈ ਚਾਹੇ ਇੱਕ ਚਾਹੇ ਦੋ ਪੂਰਾ ਲੇਜ਼ੀ ਛੁੱਟੀ ਦਾ ਮਤਲਬ ਕੀ ਹੁੰਦਾ ਰਿਲੈਕਸੇਸ਼ਨ ਹਾਂ ਹੈ ਨਾ ਵੀ ਸੁਸਤ ਹੋ ਕੇ ਸੌਂਦੇ ਰਹਿੰਦੇ ਹੈ ਨਾ ਸਿਰਫ ਤੇ ਡੈਡੀ ਰਿਲੈਕਸ ਹੁੰਦੀ ਹੈ ਜੁਗੇ ਹੈ ਨਾ ਯਾਓ ਜੀ ਲੈਕਸ ਹੁੰਦੀ ਆ ਚਲੋ ਠੀਕ ਹੈ ਗਾਇਸ ਆਪਾਂ ਤੁਹਾਨੂੰ ਮਿਲਦੇ ਆਪਣੇ ਨੈਕਸਟ ਵਲੌਗ ਦੇ ਵਿੱਚ ਤਦ ਤੱਕ ਲਈ ਹੱਸਦੇ ਰਹੋ ਵੱਸਦੇ ਰਹੋ ਸੀ ਯੂ ਬਾਏ ਬਾਏ